Give it up.
Oh,
मेरे मन जाएंगे मैं करो यार ठीक है देखा स्टेज पे भी हो ही मिला दी चलो तो गा रहे नहीं है फर्क है तो मेरी आवाज थोड़ा जा जिंदगी में शिकायत बहुत जरूरी है भाई जी आ देखो मेरे मन आए कर दिया मतलब भी यार तो मैं भी थोड़ा जा राणा गली में जाएंगे ना जिंदगी चाहे सौर का स्टैंड हो चाहे सरपंची का स्टैंड हो चाहे साइकिल का ही हो
ਕਿਸੇ ਦੀ ਕੰਧ ਨਾਲ ਲਾਉਣਾ ਪੈਂਦਾ ਜਾ ਕੇ ਅਗਲਾ ਗੜ ਪੈਂਦਾ ਆ ਮੇਰੀ ਕੰਧ ਦੀ ਤਾਂ ਮਾਰਦੀ ਆ ਭਾਈਓ ਮਿੰਟ ਕਰ ਲਾ ਜਾ ਤੂੰ ਥੱਲੇ ਬਹਿ ਜਾ ਥੱਲੇ ਬਹਿ ਚਪਲੀ ਮਾਰ ਦੇ ਇਹਨੂੰ ਕਹਿੰਦਾ ਬਾਪੂ ਚਖਾ ਚਪਲੀ ਮਾਰ ਲੈ ਤੂੰ ਡੌਰ ਇੱਥੇ ਹੱਥ ਤੇ ਬੈਠਾ ਮੈਂ ਜਾਣ ਗਿਆ ਪੈਰਾਂ ਭਾਰ ਬੈਠੇ ਨਾ ਤੇ ਯਾਰ ਹੈਂ ਹੱਥ ਤੇ ਬੈਠਾ ਆ ਦੇ ਹੁਣ ਬੈਠਿਆ ਯਾਰ ਇੱਦਾਂ ਬਹਿ ਯਾਰ ਸਾਰਾ ਸਮਾਨ ਦੇ ਲੈਂਦਾ ਥੱਕ ਜਾਂਦਾ ਬੰਦਾ ਸਿਆਣਾ ਬੰਦਾ ਜੇ ਤੂੰ ਚੱਕਰ ਆ ਜਾਂਦਾ ਸਾਡੀ ਜੂਰ ਵਾਲੀ ਬਣਦੀ ਮੈਂ ਤਾਂ ਇੱਦਾਂ ਰਾਣਾ ਵਾਲਾ ਸਮਾਨ ਦੇਦਾ ਆਓ ਬਈ ਫਿਰ ਰਾਣਾ ਸਾਡੇ ਕੇ ਪੰਜ ਤੋਂ ਰੱਖ ਲਓ ਯਾਰ ਪਹਿਲੇ ਤੋਂ ਆਪਣਾ ਸਵੇਰ ਤੋਂ ਪਹਿਲੇ ਰੱਖ ਲੈ ਫਿਰ ਮੈਂ ਆਹ
ਜਗੀਰੋ ਪਾਈ ਸੀ ਭਾਈ ਸਾਡੇ ਵੇਲੇ ਕਿੰਨੇ ਬੜੇ ਚੰਗੇ ਹੁੰਦੇ ਸੀ ਨਾਲੇ ਘੁੰਮਦੇ ਜਵਾਕੀਏ ਤੋਂ ਲੰਘੇ ਹੁੰਦੇ ਸੀ ਉਹ ਤਾਂ ਜੰਮਦਿਆਂ ਨੂੰ ਪਤਾ ਨੀ ਜੁੱਤਾਂ ਚ ਪਾ ਦਿੰਦੇ ਸਾਡੀਆਂ ਪੈਣਾ ਉਹ ਬੇਚਾਰਾ ਸਾਰਾ ਦਿਨ ਵਿੱਚ ਆਪਣਾ ਸਮਾਨ ਵੇਖੀ ਫਿਰੀ ਅੱਗੇ ਤਾਂ ਉਹ ਡਾਕਟਰ ਵੀ ਕਹਿੰਦੇ ਨੇ ਵੈਸੇ ਹੁਣ ਤਾਂ ਡਾਕਟਰ ਕਹਿੰਦੇ ਨੇ ਵੀ ਨਿਆਣਿਆਂ ਨੂੰ ਮਿੱਟੀ ਛੱਡਿਆ ਕਰੋ ਸਾਡੀਆਂ ਭੈਣਾਂ ਨੂੰ ਵੀ ਹੱਥ ਬੰਨ ਕੇ ਬੇਨਤੀ ਕਰਦਾ ਵੀ ਕੋਈ ਨੀ ਨਿਆਣਿਆਂ 'ਚ ਮਿੱਟੀ 'ਚ ਵੀ ਖੇਲਣ ਲਿਆ ਕਰੋ ਅੱਗੇ ਨਿਆਣੇ ਨੇ ਉੱਥੋਂ ਹੀ ਮਿੱਟੀ ਖਾ ਲੈਣੀ ਹੁਣ ਡਾਕਟਰ ਕਹਿੰਦਾ ਮਿੱਟੀ ਦੀ ਘਾਟ ਹੋ ਗਈ ਵਿੱਚ ਭੁੰਨ ਕੇ ਮਿੱਟੀ ਮੁੱਟੀ ਖਾ ਜਾਂਦੇ ਤੇ ਵਿੱਚ ਚਿਕਨ ਵੀ ਦੇਖ ਕੇ ਇੱਦਾਂ ਹੀ ਸਰੀ ਜਾਂਦਾ ਉਹ ਸਾਡੇ ਵੇਲੇ ਕਿੰਨੇ ਬੜੇ ਚੰਗੇ ਹੁੰਦੇ ਸੀ ਉਦੋਂ ਨੰਗੇ ਹੁੰਦੇ ਸੀ ਸਾਡੇ ਵੇਲੇ ਪੁੱਤਰਾ ਜਵਾਨੀ ਹੁੰਦੀ ਸੀ ਆਰਤੀਆਂ ਉਦੋਂ ਵੱਡੀ ਸਾਨੇ ਹੁੰਦੇ ਸੀ ਭਾਈ ਕਿੱਤਿਆਂ ਦੇ ਕਣਕ ਪਰਾਨੇ ਹੁੰਦੇ ਸੀ ਸਾਡੇ ਵੀਰ ਜੀ ਸਾਡੇ ਪ੍ਰਬੰਧਕ ਵੀਰ ਕੁਛ ਮਾਣ ਸਨਮਾਨ ਜਿਹਨਾਂ ਦੀ ਬਦੌਲਤ ਹੈ ਮੈਂ ਰਵੀਰ ਜਿਹਨਾਂ ਦੀ ਬਦੌਲਤ ਸਰਦਾਰ ਦਰਬਾਰਾ ਸਿੰਘ ਜੀ ਸੰਧੂ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਸੰਧੂ ਸਾਹਿਬ ਸਾਡੇ ਵੀਰ ਜੀ ਹੋਰ ਵੀ ਉਹਨਾਂ ਵੱਲੋਂ ਮਾਣ ਆਇਆ ਹੋਰ ਵੀਰਾਂ ਵੱਲੋਂ ਵੀ ਜਿਹਨਾਂ ਵੱਲੋਂ ਮਾਣ ਆਇਆ ਸਾਡੇ ਕੋਲ ਲੋਕ ਨੇ ਪਹੁੰਚਿਆ ਸਾਰਿਆਂ ਦਾ ਪੈਦਾ ਧੰਨਵਾਦ ਸਾਡੇ ਵੀਰ ਜੀ ਲੋ ਹੈਲੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਥੋੜ੍ਹੇ ਸਮੇਂ ਦੇ ਵਿੱਚ ਪੈਕਟ ਮਿਲ ਗਿਆ ਕਿ ਮੈਂ ਸਰੀਰ ਦੀ ਤਕਲੀਫ ਕਹਿੰਦਾ ਜਿਵੇਂ ਦਾ ਸਾਨੂੰ ਅਸਲੀ ਤੋਂ ਸਰੀਰ ਪਹੁੰਚਿਆ ਪਹਿਲਾਂ ਪਿੰਡ ਦਾਨੀ ਵਾਲਾ ਵੀ ਗ੍ਰਾਹੀ 8000 ਰੁਪਇਆ ਪਿੰਡ ਮੋਗੇ ਵਾਲਾ ਕਾਲਾ ਸਿੰਘ ਸਰਪੰਚ ਸਹਾਇਕਾ ਸਰਪੰਚ ਸੰਤਾ ਸਿੰਘ ਅਤੇ ਬਗੀਚਾ ਸਿੰਘ ਵੱਲੋਂ 42,200 ਰੁਪਇਆ ਤੇ 1050 ਰੁਪਏ ਕਾਲ ਸਿੰਘ ਅਤੇ ਮਨਜਿੰਦਰ ਸਿੰਘ ਵੱਲੋਂ ਸਾਰੇ ਟੋਟਲ ਕਰਾਈ ਉਹਨਾਂ ਦੀ 64,500 ਰੁਪਇਆ 18,000 ਪਿੰਡ ਝੰਡਾ ਬੱਬਾ ਸਾਹਿਬ ਦਾ ਸਿੰਘ ਨਿਰਮਲ ਸਿੰਘ ਵੱਲੋਂ ਅਤੇ ਪਿੰਡ ਬਲ ਦੀ ਗਰਾਈ 1,35,000 ਰੁਪਇਆ ਇਹ ਗਰਾਈ ਹੋਈ ਹੈ ਅਤੇ ਬਾਕੀ ਮੇਰੇ ਸੱਜਣ ਵੀਰ ਬਹਾਦਰ ਸਿੰਘ ਵਸਦੀ ਹੈ ਅਤੇ ਐਮ ਐਲ ਏ ਵੀਰ ਉਹਨਾਂ ਵੱਲੋਂ ਗਰਾਈ ਆਈ ਹੈ ਬਲਦੇਵ ਸਿੰਘ ਕਾਲਾ ਸਰਪੰਚ ਪਿੰਡ ਮੋਗੇ ਵਾਲੇ ਤੋਂ 11,000 ਲਖਵਿੰਦਰ ਸਿੰਘ ਜੰਮੂ ਇੰਗਲੈਂਡ ਤੋਂ 10,000 ਰੁਪਇਆ ਰਣਜੀਤ ਸਿੰਘ ਸੋਖੋਂ ਸਿੰਘਾਪੁਰ ਤੋਂ 10,000 ਰੁਪਇਆ ਤਰਨਵੀਰ ਸਿੰਘ ਸੋਖੋਂ ਕਨੇਡਾ ਗਗਨਦੀਪ ਸਿੰਘ ਸੋਖੋਂ ਕਨੇਡਾ 11,000 ਰੁਪਇਆ ਸਤਿੰਦਰ ਸਿੰਘ ਸੋਖੋਂ ਆਸਟ੍ਰੇਲੀਆ ਅਤੇ ਸਿਮੰਦਰ ਸਿੰਘ ਸੋਖੋਂ ਇਹਨਾਂ ਵੱਲੋਂ 11,000 ਰੁਪਇਆ ਸਤਿੰਦਰ ਸਿੰਘ ਸੰਧੂ ਇੰਗਲੈਂਡ ਬਲਬਾਰ ਸਿੰਘ ਸੰਧੂ ਇੰਗਲੈਂਡ ਇਹਨਾਂ ਨੇ 2,200 ਰੁਪਇਆ ਜਸਵੀਰ ਸਿੰਘ ਸੋਖੋਂ ਮਨੀਲਾ ਸਬਰੂ ਸਿੰਘ ਸੋਖੋ ਇਹਨਾਂ ਵੱਲੋਂ 10,000 ਰੁਪਇਆ ਅਮਰਜੀਤ ਸਿੰਘ ਟਾਂਗ ਗਾਇਕ ਆਸਟ੍ਰੇਲੀਆ ਤੋਂ 1,500 ਰੁਪਇਆ ਸੁਖਵਿੰਦਰ ਸਿੰਘ ਸੋਖੋ ਗੋਵਿੰਦਰ ਸਿੰਘ ਸੋਖੋ ਸਿੰਘਾਪੁਰ ਤੋਂ 1,500 ਰੁਪਇਆ ਚੌਰ ਸਿੰਘ ਚੌਰ ਕੌਰ ਸਿੰਘਾਪੁਰ ਤੋਂ 5,000 ਰੁਪਇਆ ਮਨਜੀਤ ਸਿੰਘ ਸੰਧੂ ਬਲਜੀਤ ਸਿੰਘ ਸੰਧੂ ਸਿੰਘਾਪੁਰ ਤੋਂ 1,500 ਰੁਪਇਆ ਸੁਖਪਾਲ ਸਿੰਘ ਸੋਖੋ ਮਨੀਲਾ ਜਸ਼ਨਜੀਤ ਸਿੰਘ ਸੋਖੋਂ ਉਹਨਾਂ ਨੇ 1,500 ਰੁਪਇਆ ਬਲਜੀਤ ਸਿੰਘ ਮੋਗਾ 1,500 ਰੁਪਇਆ ਪਵਿੰਦਰ ਸਿੰਘ ਫੌਜੀ ਤਰਾਗੜਾ 3,500 ਰੁਪਇਆ ਲਖਵਿੰਦਰ ਸਿੰਘ ਟਾਂਗ ਫੌਜੀ ਵੀਰ 3,500 ਰੁਪਇਆ ਪਲਕ ਸਿੰਘ ਸਾਬਕਾ ਸਰਪੰਚ ਮੋਗੇ ਵਾਲਾ 3,000 ਰੁਪਇਆ ਗੁਰਤੇਜ ਸਿੰਘ ਫੌਜੀ 2,100 ਰੁਪਇਆ ਪਿੰਡ ਬਲ ਤੋਂ ਚਮਕੌਰ ਸਿੰਘ
ਕੰਗ ਬਰੋਦਾ 2100 ਰੁਪਇਆ, ਜਸਵੰਤ ਸਿੰਘ ਬਰਾੜ ਸਿੰਘਾ ਬਰਸੀ ਵਾਲੇ ਤੋਂ 2100 ਰੁਪਇਆ, ਸੰਤਾ ਸਿੰਘ ਸਾਬਕਾ ਸਰਪੰਚ ਮੌਜੂਦਾ 2100 ਰੁਪਇਆ, ਗੁਰਮੁਖ ਸਿੰਘ ਹਰ ਮੌਜੂਦਾ ਵਾਲੇ ਤੋਂ 2100 ਰੁਪਇਆ, ਗੁਰਜਿੰਦਰ ਸਿੰਘ ਵਰਕ ਮੌਜੂਦਾ ਵਾਲੇ ਤੋਂ ਖੇਤੀਬਾੜੀ ਸਟੋਰ 2100 ਰੁਪਇਆ, ਸੁਖਵਿੰਦਰ ਸਿੰਘ ਸ਼ਿੰਦਾ ਮੌਜੂਦਾ ਵਾਲੇ ਤੋਂ 2100 ਰੁਪਇਆ, ਬਲਵਿੰਦਰ ਸਿੰਘ ਮਾਸਟਰ ਮੌਜੂਦਾ ਵਾਲੇ ਤੋਂ 1500 ਰੁਪਇਆ, ਚੰਦਰਪਾਲ ਸਿੰਘ ਸੇਖੋਂ ਰਾਜਵੀਰ ਸਿੰਘ ਸੇਖੋਂ ਇਹਨਾਂ ਵੱਲੋਂ 2200 ਰੁਪਇਆ, ਜੁਗਤਾ ਸਿੰਘ ਢਿੱਲਰ ਮੌਜੂਦਾ ਵਾਲੇ ਤੋਂ 1100 ਰੁਪਇਆ, ਹਰਜਿੰਦਰ ਸਿੰਘ ਮੌਜੂਦਾ ਵਾਲੇ ਤੋਂ 1100 ਰੁਪਇਆ, ਬਲਵਿੰਦਰ ਸਿੰਘ ਲਾਡੀ ਸਰਪੰਚ ਡਾਨੇ ਵਾਲੇ ਤੋਂ 1100 ਰੁਪਇਆ, ਨਿਸ਼ਾਨ ਸਿੰਘ ਰਾਣੀ ਡਾਨੇ ਵਾਲੇ ਤੋਂ 1100 ਰੁਪਇਆ, ਬਲਦੇਵ ਸਿੰਘ ਡਾਨੇ ਵਾਲੇ ਤੋਂ ਪ੍ਰਧਾਨ ਘੋਟਾ ਜ਼ਿਲ੍ਹੇ ਫਤਿਹਗੜ੍ਹ ਸੰਤੂਰ ਤੋਂ 1100 ਰੁਪਇਆ, ਸੁਖਮੰਦਰ ਸਿੰਘ ਸੰਧੂ ਸਿੰਘਾਪੁਰ ਤੋਂ 1100 ਰੁਪਇਆ, ਅਕਬਾਲ ਸਿੰਘ ਕੰਗ ਦੁਬਈ ਤੋਂ 1100 ਰੁਪਇਆ, ਬਲਜਿੰਦਰ ਸਿੰਘ ਕੰਗ ਸਿੰਘਾਪੁਰ ਤੋਂ 1100 ਰੁਪਇਆ, ਗੁਰਵਿੰਦਰ ਸਿੰਘ ਕੰਗ ਸਿੰਘਾਪੁਰ ਤੋਂ 1100 ਰੁਪਇਆ, ਗੁਰਦਾਰ ਸਿੰਘ ਕੰਗ ਪਿੰਡ ਬਲ ਤੋਂ 1100 ਰੁਪਇਆ, ਗੁਰਦੀਪ ਸਿੰਘ ਖੱਬਾ ਟਰੈਵਲ ਤੋਂ 1100 ਰੁਪਇਆ, ਹਰਵਿੰਦਰ ਸਿੰਘ ਲਾਡੀ ਸੰਧੂ ਪਿੰਡ ਬਲ ਤੋਂ 1100 ਰੁਪਇਆ, ਦਵਿੰਦਰ ਸਿੰਘ ਸੇਖੋਂ 1100 ਰੁਪਇਆ, ਦਵਿੰਦਰ ਸਿੰਘ ਕੰਗ 1100 ਰੁਪਇਆ, ਮਨੋਰਮ ਸਿੰਘ ਕੰਗ 1100 ਰੁਪਇਆ, ਜਗਤਾਰ ਸਿੰਘ ਕੰਗ ਮੈਂਬਰ ਪੰਚਾਇਤ 1100 ਰੁਪਇਆ, ਨਸੀਬ ਸਿੰਘ ਨੰਬਰਦਾਰ 1100 ਰੁਪਇਆ, ਕਾਲ ਸਿੰਘ ਸੰਧੂ ESI ਮੋਗਾ ਉਹਨਾਂ ਵੱਲੋਂ 1100 ਰੁਪਇਆ, ਕਾਲ ਸਿੰਘ ਮੋਗੇ ਵਾਲਾ 1100 ਰੁਪਇਆ, ਸੁਖਦੇਵ ਸਿੰਘ ਧਾਰੀਵਾਲ ਝੰਡਾਵਾ ਦਾ 1100 ਰੁਪਇਆ, ਸਤਨਾਮ ਸਿੰਘ ਸੱਤਾ 1100 ਰੁਪਇਆ, ਜਗਸੀਰ ਸਿੰਘ ਤਮਸੀਰਾ 1100 ਰੁਪਇਆ, ਗੁਰਦੀਪ ਸਿੰਘ ਡੀਪੀ ਮੀਤ ਪ੍ਰਧਾਨ ਸੰਤਰੀ 1100 ਰੁਪਇਆ, ਨਿਰਮਲ ਸਿੰਘ ਸਾਬਕਾ ਸਰਪੰਚ ਝੰਡਾਬੰਦਾ 1100 ਰੁਪਇਆ, ਬਲਦੇਵ ਸਿੰਘ ਕੰਗ 1100 ਰੁਪਇਆ, ਜਿਉਂ ਸਿੰਘ ਫਿਰ ਸਿੰਘ ਐਗਰੀਕਲਚਰ ਅਤੇ ਸੇਲ ਪ੍ਰਚੇਜ ਫਤਿਹਗੜ੍ਹ ਸੰਤੂਰ ਤੋਂ ਉਹਨਾਂ ਵੱਲੋਂ 1000 ਰੁਪਇਆ। ਮੈਂ ਇਹਨਾਂ ਸਭਨਾਂ ਤਹਿ ਦਿਲ ਸ਼ੁਕਰਗੁਜ਼ਾਰ ਕਰਦਾ ਹਾਂ ਜਿਨ੍ਹਾਂ ਨੇ ਮੇਲੇ ਨੂੰ ਇੰਨਾ ਸਹਿਯੋਗ ਦਿੱਤਾ, ਅਤੇ ਅੱਗੇ ਤੋਂ ਮੈਂ ਆਸ ਕਰਦਾ ਹਾਂ ਕਿ ਵੱਧ ਵੱਧ ਸਹਿਯੋਗ ਦੇ ਉੱਤੇ ਮੇਲੇ ਰੌਣਕ ਲਿਖਦਾ ਹਾਂ, ਅਤੇ ਮੈਂ ਉਹਨੂੰ ਇਸ ਪ੍ਰੋਗਰਾਮ ਨੂੰ ਬੇਨਤੀ ਕਰਦਾ ਨਾਲ ਦੀ ਨਾਲ ਚੱਲਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ ਇੱਕ ਤੌਰ 'ਤੇ ਸ਼ਹੀਦਾਂ ਨੂੰ ਸਨਮਾਨਿਤ ਕੀਤਾ ਜਾਊਗਾ। ਦੁਬਾਰਾ ਆਵਾਜ਼ ਨਹੀਂ ਦੇਣੀ ਚਾਹੁੰਦੇ ਪ੍ਰੋਗਰਾਮ ਦੇ ਵਿੱਚ ਪਰਿਵਾਰ ਦਾ ਇੱਕ ਇੱਕ ਮੈਂਬਰ ਆ ਕੇ ਆਪਣੀ ਸ਼ਹੀਦ ਸਨਮਾਨਿਤ ਲੈ ਜਾਵੇ। ਹਾਂਜੀ, ਜ਼ਰੂਰੀ, ਬਹੁਤ ਬਹੁਤ ਮਿਹਰਬਾਨੀ। ਔਰ ਨਾਲ ਹੀ ਇੱਕ ਜ਼ਰੂਰੀ ਬੇਨਤੀ ਹੈ ਸਕੂਲ ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਕਿ ਧੰਨ ਧੰਨ ਪੀਰ ਬਾਬਾ ਕਾਲੀ ਪੀਰ ਜੀ ਦਾ ਸਲਾਨਾ ਮੇਲਾ 31-14 ਨਵੰਬਰ ਪਿੰਡ ਵੀਰਵਾਰ ਪਿੰਡ ਫਤਿਹ ਉੱਲਾ ਸ਼ਾਹ ਵਾਲਾ, ਬਹੁਤ ਜ਼ਿਆਦਾ ਕਲਾਕਾਰ ਵੀਰ ਦਵਿੰਦਰ ਐਂਡ ਪਾਰਟੀ ਅਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਬਹੁਤ ਜ਼ਿਆਦਾ, ਸਾਰੀਆਂ ਸਰਕਾਰਾਂ ਨੂੰ ਬੇਨਤੀ ਹੈ ਕਿ ਹੁਣ ਆ ਕੇ ਫਤਿਹ ਉੱਲਾ ਸ਼ਾਹ ਵਾਲਾ ਵਿਖੇ 14 ਨਵੰਬਰ ਨੂੰ ਪਹੁੰਚੋ ਜੀ। ਸ਼ੁਕਰੀਆ, ਮਿਹਰਬਾਨੀ ਹੈ ਜੀ, ਅਤੇ ਹੋਰ ਤੁਹਾਡੀ ਸੇਵਾ ਦੇ ਵਿੱਚ ਚਾਹੀ ਐਨਰਜੀ ਜੀ, ਅਸੀਂ ਤਾਂ ਫੇਰ ਜਿਹੜੇ ਵੀਰ ਹੈ ਖੜੇ ਨੇ, ਆਪਣੀ ਸਾਰਿਆਂ ਨੂੰ ਬੇਨਤੀ ਹੈ ਕਿ ਬੈਠ ਜਾਓ, ਥੋੜ੍ਹਾ ਚਿਰ ਹੋਰ ਤੁਹਾਡੀ ਸੇਵਾ ਕਰਨੀ ਹੈ ਬਾਈ ਐਨਰਜੀ ਜੀ। ਜੂਟ ਕੀਤਨ ਦੀਆਂ ਫਰਮਾਇਸ਼ਾਂ ਨੇ ਤੁਹਾਡੀਆਂ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ। ਸਾਡੇ ਸਤਿਕਾਰ ਦੇ ਸਰਪੰਚ ਸਾਹਿਬ ਨਿਰਮਲ ਸਿੰਘ ਜੀ, ਜਿਹਨਾਂ ਦੀ ਬਦੌਲਤ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਸੋ ਬਾਈ ਐਨਰਜੀ ਜੀ ਤੁਹਾਡੀ ਸੇਵਾ ਦੇ ਗਿਆ। ਸਰਦਾਰ ਨਿਰਮਲ ਸਿੰਘ ਜੀ ਮਤਲਬ ਬਹੁਤ ਮਾਣ ਸਤਿਕਾਰ ਜੀ ਆ ਸਰਪੰਚ ਸਾਹਿਬ, ਸ਼ੁਕਰ ਮਨਾਉਂਦਾ ਹਾਂ ਮੇਰੇ ਰਿਸ਼ਤੇਦਾਰ ਜੀ ਨਾਲ। ਚਲੋ ਠੀਕ ਹੈ ਜੀ, ਮੇਰੇ ਭਾਈ ਆ ਮੁੰਡੇ, ਹੋਰ ਭਾਈ ਆਪਣਾ ਦੋ ਮੁੰਡੇ ਕਹਿੰਦੇ ਬਹੁਤ ਜ਼ਰੂਰੀ ਹੈ, ਦੋ ਗਾਣੇ ਲਾਲ ਮੈਂ ਦੋ ਫਿਰ ਤੁਹਾਡਾ ਗਾਣਾ ਜ਼ਰੂਰ ਸੁਣਾ ਦਿੰਦਾ, ਠੀਕ ਹੈ ਜੀ, ਓਕੇ ਆ ਗਈ ਹੁਣ ਆ ਜਾਓ ਹੋ ਗਿਆ ਠੀਕ ਹੈ ਜੀ। ਕਾਲੀ ਜੇ ਕੁਛ ਹੱਥ ਕਿਹੜਾ ਲਾਊਗਾ ਦਿੱਲੀ ਤੱਕ।
ਬਹੁਤ ਜੀ ਯਾਰ ਭਾਈ ਸਾਰੀ ਪਾਣੀ ਦੇ ਪਸੀਨੋ ਹੱਥ ਕਿਹੜਾ ਲਾਉ ਪਾਣੀ ਦੇ ਪਾਕੇ ਪਾਉ ਯਾਰ ਪਾਣੀ ਦੇ ਪਸੀਨੋ ਹੱਥ ਕਿਹੜਾ ਲਾਉ ਪਾਣੀ ਦੇ ਪਾਉ ਯਾਰ ਸਰਦਾਰ ਗੁਰਪ੍ਰੀਤ ਸਿੰਘ ਜੀ ਰੀਤੂ ਪ੍ਰਧਾਨ ਸਾਹਿਬ ਉਹਨਾਂ ਵੱਲੋਂ ਵੀ ਸਾਡਾ ਬਹੁਤ ਮਾਣ ਸਤਿਕਾਰ ਜੀ ਆਇਆਂ ਨੂੰ ਵੈਲਕਮ ਆ ਜਾ ਭਾਈਓ
Casino hath a good allow, and I'm gonna go to the hospital.
ਸ਼ੌਂਕੀਆ ਬੱਲੇ ਵੀ ਗੱਡੀਆਂ ਨੇ ਚੀਪਾ ਦਾਰੂ ਪਾ ਨਾਲ ਕੱਪਦੇ ਸੁਰਜਾਂ ਨੂੰ ਦਾਰੂ ਮੇਰੀ ਦਾਰੂ ਪਾ ਨਾਲ ਕੱਪਦੇ ਸੁਰਜਾਂ ਨੂੰ ਦਾਰੂ ਮੇਰੀ ਦਾਰੂ ਪਾ ਨਾਲ ਕੱਪਦੇ ਸ਼ੁਕਰ ਮਨਾ ਦੱਸ ਭਾਈ ਆਪਣੇ ਲਾਲ ਪਹਿਲੇ ਸਿਰਫ ਬਾਰਾਂ ਵਜੇ ਵੈਸੇ ਗੀਤ ਪਹਿਲਾਂ ਗਾਇਆ ਸੀ ਤੁਸੀਂ ਦੇਖ ਲਓ ਸਾਡੀ ਸਰਕਾਰ ਉੱਠਾ ਗਿਆ ਗੀਤ ਬਾਰੇ ਪਹਿਲਾਂ ਪਹਿਲਾਂ ਗਾਇਆ ਸੀ ਸਾਡੀ ਸਰਕਾਰ ਸ਼ੁਕਰ ਮਨਾਉਂਦਾ ਹਾਂ ਹਿੱਸਿਆ ਦੀ ਮਾਂ ਮਰ ਗਿਆ ਤੱਕ ਬਣਾਉਂਦਾ ਇੱਕ ਪੁੱਤਾਂ ਪਾਲੀਆਂ ਬੰਦੀਆਂ ਚੱਕਦੀਆਂ ਬੰਨੇ ਚੰਨੇ ਹੁੰਦੀਆਂ ਸੀ ਕਦੇ ਝੰਡੀਆਂ ਫੁੱਲਾਂ ਰੋਆ ਚੌਕਾ ਰੋਆ ਤੇ ਰੋਂਦੀ ਸੀ ਉਹ ਮੈਂ ਰੱਬ ਦਾ ਸ਼ੁਕਰ ਮਨਾਉਂਦਾ ਹਾਂ ਬੈਠੇ ਰੱਬ ਦਾ ਸ਼ੁਕਰ ਮਨਾਉਂਦਾ ਹਾਂ
ਅਸੀਓ ਅਸੀਓ ਜੀ ਵੈਲਕਮ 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 ਰੂਹਾਂ ਦੇ ਰੂਹਾਂ ਦੇ ਮੇਲ ਨੇ ਇੱਕ ਵਾਰ ਕਹਿੰਦੇ ਹੱਥ ਵੇਲੇ ਨੇ ਤਾੜੀਆਂ ਜ਼ੋਰ ਮਾਰਦੇ ਬਾਈ ਜੀ ਬਾਬਾ ਜੀ ਦੇ ਨਾਲ ਤੇ ਆਪ ਪਾਣੇ ਜਿਸ ਤੇ ਰੱਖਿਆ ਆਇਆ
ਜੀ ਹਾਂਜੀ ਵੈਸੇ ਗੀਤ ਪਹਿਲਾਂ ਵੀ ਗਾ ਲਿਆ ਸੀ ਇਹੋ ਜਿਹਾ ਗੀਤ ਗਾ ਕੇ ਰੂਹ ਨੂੰ ਸਕੂਨ ਮਿਲ ਜਾਂਦਾ ਵੀਰੇ ਬਾਪੂ ਖੁੱਲੇ ਦਿਲ ਦਾ ਭਾਈ ਬੇਟਾ ਲਾਈ ਲਾਈ ਬਾਪੂ ਸਾਡਾ ਖੁੱਲੇ ਦਿਲ ਦਾ ਕਹਿੰਦਾ ਲਈ ਚੱਲ ਪੁੱਤਰਾ ਨਜ਼ਾਰਿਆਂ ਦਾ ਬੰਦਰੇ ਦੇ ਵਜੇ ਸਾਡੇ ਬਾਬਾ ਜੀ ਸਿੰਘ ਜੀ ਇਹਨਾਂ ਦੀ ਵਿਦਾਲਤ ਵੀ ਮੈਂ ਤੁਹਾਡੇ ਏਰੀਏ ਦੇ ਵਿੱਚ ਆਇਆ ਅੱਜ ਉਹਦੀ ਗੱਲ ਕੋਈ ਆ ਜਾਵੇ ਉਹਦੇ ਵਿੱਚ ਮੈਂ ਤੁਹਾਨੂੰ ਫਿਰ ਦੱਸੂਗਾ ਉਹ ਬਾਬਾ ਜੀ ਦੇ ਰਾਜ ਉਹ ਬਾਬਾ ਜੀ ਨੇ ਮਤਾ ਵੀ ਕਿਤਾ ਅੱਜ ਉਹਦੇ ਦੇ ਅਫੇਰੇ ਹੋਣੇ ਸੀ ਆ ਜਾਓ ਮਰੇ ਭੰਗੜਾ ਪਾ ਲਓ ਕਿਉਂ ਜੀਣ ਦੇ ਵਿੱਚ ਬਹਾਈ ਖੜੇ ਆ ਜਾਓ ਉਹਨੂੰ ਬਾਪੂ ਕੰਮ ਤਾਂ ਹੱਥ ਲਾਓ ਨਹੀਂ ਦਿੱਤਾ ਪੂਰਾ ਪੈਸੇ ਤੇ ਗੁਰੂ ਨਾ ਮੋੜੇ ਨਹੀਂ ਦਿੱਤਾ ਹੱਥ ਲਾਉਣ ਹੀ ਨਹੀਂ ਦਿੱਤਾ ਘੋੜਾ ਪੈਸੇ ਤੇ ਜੁੜੀ ਤਾਂ ਟੋਟੀ ਆਉਣ ਹੀ ਨਹੀਂ ਦਿੱਤਾ ਧੀ ਭੈਣ ਦਾ ਪਹਿਲਾ ਨਾਲ ਆਉਂਦਾ ਆਵੇ ਧੀ ਭੈਣ ਦਾ ਬਾਕੀ ਮਾਫ ਦੇ ਗੁਨਾਹ ਕਹਿੰਦੇ ਬਾਪੂ ਸਾਡਾ ਖੁੱਲੇ ਵੀਰ ਦਾ ਵੀ ਕਹਿੰਦਾ ਨਹੀਂ ਚੱਲ ਪੁੱਤਰ ਬਾਪੂ ਸਾਡਾ ਖੁੱਲੇ ਵੀਰ ਦਾ ਵੀ ਮੇਰੇ ਪਿੰਡ ਦੀ ਯਾਦ ਸੁਣਾ ਰਹੀ ਤੇ ਬਤਾਈ ਜਾਂਦਾ ਤੇਰਾ ਵੀ ਸੁਣਾ ਰਹਾ ਬੰਦੇ ਨਾਲ ਪਿੰਡ ਦੀ ਯਾਦ ਕਹਿੰਦੇ ਮਨ ਹੋਰ ਵਾਰ ਬਾਰ ਬਾਰ ਆਉਂਦੇ ਕਿੱਥੇ ਲੱਗਣ ਲੱਗਿਆ ਬਾਰ ਬਾਰ
ਸਜਣਾ ਹੋ ਕੇ ਬਤਾ ਲਾਉਣਾ ਹੀ ਪੈਂਦਾ ਸਾਬੇ
ਸਾਰੇ ਤੋਂ ਪੁੱਤਰਾਂ ਦੇ ਆਪਣੇ ਹੁੰਦੀ ਸੋਚ ਵਿੱਚ ਮੈਂ ਆਪਣੇ ਵੀਰ ਦੇ ਬਾਰੇ ਗੱਲਾਂ ਕਰੀਆਂ ਸੀ ਜੋ ਕਿ ਆਪਣੇ ਨਾਲ ਸਮਝਿਆ ਇਹ ਸੋਹਣੇ ਗੱਲ ਦਾ ਤਾਂ ਮੇਰਾ ਬਲਜੀਤ ਬਾਈ ਸੀ ਮੇਰੀ ਗੜੀ ਬੇਟੇ ਕਹਿੰਦੀ ਹੁੰਦੀ ਸੀ ਕਿ ਮੇਰਾ ਪੁੱਤ ਸੋਨੇ ਵਰਗਾ ਸੀਨੇ ਵਰਗਾ ਸੋਨੇ ਵਰਗਾ ਤਾਂ ਮੇਰਾ ਦਲਜੀਤ ਬਾਈ ਸੀ ਮੇਰੇ ਭੋਲੇ ਦੇ ਸੰਭਾਲੀ ਦਾ ਜਗੀਰੋ ਪਾਈ ਸੀ ਪੂਰੀ ਪਾਈ ਸੀ ਜੀਵਨ ਕਰੀ ਦਾ ਦਲਜੀਤ ਢਿੱਲੋਂ ਨੂੰ ਮਿਲ ਕੇ ਵੀਰ ਦਾ ਚੇਤਾ ਆਇਆ ਸੀ ਸਨ 2007 ਮਾਰਚ 21 ਨੂੰ ਹੀ ਭੁਲਾਇਆ ਸੀ ਛੱਡ ਕੇ ਤੁਰ ਗਿਆ ਪਰ ਫਿਰ ਵੀ ਕਹਿਣਾ ਪੈਂਦਾ ਉਹਨੂੰ ਬਹੁਤ ਖੁਸ਼ ਹੈ ਬਹੁਤ ਖੁਸ਼ ਹੁੰਦਾ ਮਾਲਕ ਦੀ ਅਰਦਾਸ ਕਰਦੇ ਹਾਂ ਉਹ ਵੀਰ ਦਾ ਛੱਡ ਕੇ ਤੁਰ ਗਿਆ ਫਿਰ ਵੀ ਜਾਣਾ ਪੈਂਦਾ ਉਹ ਦਿਲ ਦਾ ਕੀ ਹੈ ਸੱਜਣਾ ਉਹ ਦਿਲ ਦਾ ਲਾਉਣਾ ਪੈਂਦਾ ਦਿਲ ਦਾ ਕੀ ਹੈ ਸੱਜਣਾ ਉਹ ਦਿਲ ਦਾ ਲਾਉਣਾ ਪੈਂਦਾ ਉਹ ਦਿਲ ਦਾ ਕੀ ਹੈ ਸੱਜਣਾ ਦਿਲ ਦਾ ਲਾਉਣਾ ਪੈਂਦਾ ਖੜਾ ਕਰਦਿਆ ਮੈਨੂੰ ਪਤਾ ਪੰਜ ਮਿੰਟਾਂ ਦੇ ਜਾ ਕੇ ਫਿਰ ਉਹਦੀ ਸਾਈਂ ਜੀ ਮੇਰੀ ਯਾਦ ਰੱਖ ਲੇ Thank you.
ਜੀ ਦੇ ਨਾਲ ਮੈਂ ਸਵੇਰੇ ਗੱਲ ਕਰ ਰਿਹਾ ਸੀ ਸਰ ਜੀ ਨਾਲ ਮੈਂ ਕਿਹਾ ਬੰਦੇ ਨੂੰ ਆਪਣੀ ਤੇ ਕੰਮ ਨਾ ਕਰੋ ਸਰ ਜੀ ਨਾਲ ਜੇ ਸਾਨੂੰ ਅਗਲਾ ਕੰਮ ਆਇਆ ਬਸ ਯਾਦ ਨਹੀਂ ਅਸੀਂ ਇਹਦੇ ਸਾਰੇ ਫੜੇ ਸਾਨੂੰ ਅਗਲੇ ਕੰਮ ਦਾ ਕਿਸੇ ਨੂੰ ਭਰੋਸਾ ਨਹੀਂ ਹੋਇਆ ਮੇਰੀ ਮੇਰੀ ਕਰਦਾ ਕੰਮ ਆ ਮੇਰੀ ਨਾ ਮੇਰੀ ਕੰਮ ਕਰਦਾ ਦਾ ਬਣਿਆ ਤੇ ਦਾ ਆਦਰ ਹੋ ਰਿਹਾ ਤੇਰੀ ਕੰਮ ਤੇ ਮੋ ਤੇ ਚੱਲ ਤੇ ਤੋ ਹੱਥ ਦੇ ਰੱਬ ਤੇਰੀ ਕੰਮ ਦੇ ਤੇ ਫਰ ਤੇ ਕੰਮ ਦੇ ਕਰ ਤੁੰਦੀ ਰੱਬ ਤੇਰੀ ਕੰਮ ਦੇ ਵਾ ਸਭ ਤੇ ਦੀ ਪੁਕਾਰ ਤੇ ਮੇਰੇ ਕੰਮ ਦੇ ਕੋਰੇ ਬੱਚਾ ਨਹੀਂ ਤਾਂ ਹੋ ਜਾ ਨਹੀਂ ਤੇਰੀ ਕੰਮ ਦੇ ਕੋਰੇ ਬੱਚਾ ਨਹੀਂ ਤਾਂ ਹੋ ਜਾ ਨਹੀਂ ਤੇਰੀ ਕੰਮ ਦੇ ਕੋੜ ਕੇ ਕਿਸੇ ਦੀ ਸ਼ਾਨੋ ਸ਼ੌਕਤ ਦੇ ਖਿਲਾਫ ਹੀ ਮੈਂ ਜੇ ਵੀ ਦੋ ਬੋਲ ਗਾਈ ਦਾ ਹੱਥ ਫੜਾ ਦੇਣਾ ਗਾਈ ਦਾ ਮਿਰਜ਼ੇ ਦੇ ਨਾਲ ਪੰਜਾਂ ਵਰਤ ਲਏ ਉਹ ਲਾਤਾ ਉਹ ਮਿਰਜ਼ੇ ਦੇ ਨਾਲ ਸਪੇਸ ਹੋਈ ਹੈ ਇੱਕ ਮਿੰਟ ਰਾਜੇ ਉਹ ਰੋਟੀ ਕੰਮ ਕਰਦਾ ਰਹਿ ਗਿਆ ਕਰੀਏ ਠੀਕ ਹੈ ਤੇਰੇ ਸਟੈਂਡ ਨੇ ਮੈਨੂੰ ਆਇਆ ਬੰਦ ਜਿਹਾ ਵੀ ਮਰਨ ਲੱਗਿਆ ਬੰਦ ਨਹੀਂ ਹੋਇਆ ਜਿਹਾ ਦੌੜ ਲੱਗਿਆ ਆ ਜਾਓ ਆ ਜਾਓ ਮੇਰਾ ਵੀਰੋ ਸਹੀ
ਸਰਪੰਚ ਸਾਹਿਬ ਖੁਸ਼ੀ ਵਾਲੀ ਬਸ ਸੁਣੀ ਹੈ ਜੀ ਜਕਾਰਾ ਬਣਾ ਦਈਏ ਇਹਨੇ ਨਹੀਂ ਦੇਖੋ ਇੱਕ ਬੰਦਾ ਮੈਨੂੰ ਕਹਿੰਦਾ ਬਾਈ ਮੈਂ ਹੁਣ ਦੁਕਾਨੇ ਵੀ ਸੁਣਾ ਲਏ ਹੁਣ ਦੱਸੋ ਕਿਹੜੇ ਸੁਣਾਉਂਦਾ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਆ ਜਾ ਕਿਸੇ ਦੀ ਸ਼ਾਨਾ ਸ਼ੌਕਤ ਦੇ ਖਿਲਾਫ਼ ਕੋਈ ਅਲਫਾਜ਼ ਨਿਕਲਿਆ ਹੋਵੇ ਤਾਂ ਦੋਵੇਂ ਹੱਥ ਜੋੜ ਕੇ ਬਾਬਾ ਮਾਸਾ ਜੀ ਦੀ ਮਾਫ਼ੀ ਮੰਗਦਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ ਜੀ ਸਮਾ ਜੀ ਬਹੁਤ ਬਹੁਤ ਸ਼ੁਕਰ ਗੁਜ਼ਾਰ ਹਾਂ ਔਰ ਲੱਖ ਲੱਖ ਮੁਬਾਰਕਬਾਦ ਸਮੂਹ ਇਲਾਕਾ ਨਿਵਾਸੀਆਂ ਨੂੰ ਪ੍ਰਬੰਧਕ ਕਮੇਟੀ ਨੂੰ ਔਰ 27 ਅਕਤੂਬਰ ਨੂੰ ਜੋਤੀ ਵੀਰਾ ਸੁਲਤਾਨਾ ਵਾਲਾ ਦਿਨ ਵੀਰਵਾਰ ਨੂੰ ਬਾਬਾ ਜੀ ਐਤਵਾਰ ਬਾਬਾ ਜੀ ਦੇ ਆ ਰਹੀ ਹਾਂ ਪਿੰਡ ਮੋਦੀ ਸ਼੍ਰੀ ਮਲਾ ਪਿੰਡ ਮੋਦੀ ਸ਼੍ਰੀ ਮਾਰ 11 ਵਜੇ ਰਹਿਤ ਹੈ ਜੋਤੀ ਵੀਰਾ ਸੁਲਤਾਨਾ ਵਾਲਾ ਦਿਨ ਐਤਵਾਰ ਔਰ ਅੱਜ ਦੇ ਇਸ ਪ੍ਰੋਗਰਾਮ ਦਾ ਤੁਸੀਂ ਜਿਹੜੀ ਸੰਚਾਲਨ ਹੈ ਡੀਡੀ ਪੰਜਾਬੀ ਤੋਂ 9:30 ਵਜੇ 5 ਨਵੰਬਰ ਨੂੰ ਦੇਖੋਗੇ ਜੀ 5 ਨਵੰਬਰ ਨੂੰ 9:30 ਵਜੇ ਡੀਡੀ ਪੰਜਾਬੀ ਦੇ ਅੱਜ ਦੇ ਪ੍ਰੋਗਰਾਮ ਦੀ ਕਵਰੇਜ ਤੁਸੀਂ ਦੇਖੋਗੇ ਤੇ ਸ਼ੁਕਰਗੁਜ਼ਾਰ ਹਾਂ ਸਾਰੇ ਵੀਰਾਂ ਨੇ ਲੱਖ ਲੱਖ ਮੁਬਾਰਕਬਾਦ ਇੱਕ ਵਾਰੀ ਫਿਰ ਤੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਇਸ ਮੁਬਾਰਕ ਮੇਲੇ ਦੀ ਸ਼ੁਕਰਗੁਜ਼ਾਰ ਹਾਂ ਜੀ ਥੈਂਕ ਯੂ ਜੀ ਬਹੁਤ ਬਹੁਤ ਥੈਂਕ ਯੂ ਪੈਸੇ ਪਾਲੋ ਜੀ।
केबल से ना डेस्क का नेट पे आ गए हां कोई भाई करता गुर्गा यार भी आ गए काम करने का नहीं तो बस लाइए कैमरा करो ना यार निकाय है नहीं पानी यार तो बात है चांदे चांदे आज अभी ओ लाल के कैमरा दसो हाँ जी हाँ जी वीरे हाँ एक बंद मेरे चल पाया चली हम चली जाता